हाँ जी तो की हाल दोस्तों, उम्मीद कर सारे ठीक होवोगे। ते तुसी चेक करो व्यू, ਇਹ ਤਾਂ ਪਾਣੀ ਲੱਗਾ ਹੋਇਆ ਤੇ ਆ ਪਾਣੀ ਭੇਡਾ ਵੱਲੀ ਤੇ ਜਨਤਾ ਤੇ ਚਰੀ ਜਾਂਦੀ ਹੈ। ਮਾਲ ਨਾਲ ਬਹੁਤ ਮੀਂਹ ਪਿਆ ਅੱਜ। ਮੀਂਹ ਤਾਂ ਨਹੀਂ ਪਿਆ ਨਾ ਕੂੜ ਮਾਰ। ਤੁਸੀਂ ਸਾਰੇ ਭਰਾ ਯਾਰ ਦੁਆ ਕਰੋ ਯਾਰ ਇੱਥੇ ਮੀਂਹ ਪੈ ਜਾਵੇ ਯਾਰ ਫਾਜ਼ਿਲਕਾ ਚ। ਭਰਾਵਾ ਬਾਬਾ ਦਾ ਮਾਰਦਾ ਕੂੜ ਬਈ ਮਾਲ ਨਾ ਲਿਆਵੇ। ਆ ਭੇਡਾ ਚਰੀ ਜਾਂਦੀਆਂ ਵੱਲੀ ਪਾਣੀ ਕੌਣ ਛੱਡਦਾ ਹੈ? ਚੈੱਕ ਕਰੋ ਵਿਊ। ਓਕੇ ਤਾਂ ਭਰਾਓ ਆਪਣੀ ਵੀਡੀਓ ਨੂੰ ਸ਼ੇਅਰ ਲਾਈਕ ਕਰੋ ਯਾਰ, ਫੋਲੋ ਕਰੋ ਆਪਣੇ ਚੈਨਲ ਨੂੰ ਇੰਸਟਾਗ੍ਰਾਮ ਤੇ ਵੀ ਫੇਸਬੁੱਕ ਤੇ ਵੀ। ਥੈਂਕ ਯੂ ਸਾਰੇ ਭਰਾਵਾਂ ਦਾ।